ਸਾਡੇ ਨਾਲ ਹਾਂ ਜਗਮੀਤ ਸਿੰਘ ਬਰਾੜ ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਤੇ ਸਰ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ ਚੱਪੜਚਿੜੀ? ਚੱਪੜਚਿੜੀ ਦੇ ਇਤਿਹਾਸਕ ਮੈਦਾਨਾਂ 'ਚ 21 ਤਾਰੀਖ ਨੂੰ ਇੱਕ ਬਹੁਤ ਵੱਡਾ ਇਤਿਹਾਸਕ ਇਕੱਠ ਕਰਾਂਗੇ ਔਰ ਪੰਜਾਬ ਦੇ ਮੁੱਦਿਆਂ ਤੇ ਲੋਕਾਂ ਨੂੰ ਲਾਮਬੱਧ ਕਰਾਂਗੇ। ਮੇਰੇ ਨਾਲ ਇਲਾਕੇ ਦੇ वरिष्ठ नेता 3 बार MLA रहे हरबंस लाल जी ने और साथी साहब ने और मनजीत सिंह चालबूटी और सुखवंत सिंह डुगरी, ये सारे साथी संत सिंह कग्गा ਅਸੀਂ ਇੱਕ ਬਹੁਤ ਵੱਡਾ ਇਕੱਠ 21 ਤਾਰੀਖ ਨੂੰ ਚੱਪੜਚਿੜੀ ਦੇ ਮੈਦਾਨਾਂ ਤੇ ਇਸ਼ੂ ਬੇਸਡ ਕਰਨ ਜਾ ਰਹੇ ਹਾਂ। ਕਿਹੜੇ ਇਸ਼ੂ ਹੈਗੇ ਉਹਦੇ 'ਚ ਸਭ ਤੋਂ ਪਹਿਲਾਂ ਰਜਵਾੜਾ ਸ਼ਾਹੀ ਪਰਿਵਾਰਵਾਦ ਮੁਕਤ ਪੰਜਾਬ, ਉਸ ਤੋਂ ਅਗਲਾ ਮੁੱਦਾ ਖੇਤੀਬਾੜੀ ਦਾ ਸੰਕਟ, ਉਸ ਤੋਂ ਅਗਲਾ ਮੁੱਦਾ CBI ਦੀ ਇਨਕੁਆਇਰੀ ਇਨਟੂ ਦਾ ਡਰੱਗ ਟ੍ਰੇਡ ਐਂਡ ਡਰੱਗ ਮੈਨੇਸ। ਅਗਰ ਕੋਈ ਪੋਲੀਟੀਕਲ ਲਾਈਕ ਮਾਈਂਡਡ ਪਾਰਟੀ ਦੇ ਨੇਤਾ ਔਰ ਲੀਡਰ ਸਤਿਕਾਰਯੋਗ ਮੈਨੂੰ ਕਿਤੇ ਵੀ ਗੱਲਬਾਤ ਲਈ ਬੁਲਾਉਣਗੇ, ਨਾਓ ਆਈ ਐਮ ਓਪਨ, I am a free bird now, I am not into any party discipline, I will go for talks.